ਅੰਮ੍ਰਿਤਸਰ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਦੇ ਦਿਹਾਤੀ ਪ੍ਰਧਾਨ ਸੰਤੋਖ ਸਿੰਘ ਸੁੱਖ ਦੇ ਘਰ ਬਾਹਰ ਅਣਪਛਾਤੇ ਮੋਟਰਸਾਈਕਲ ਸਵਾਰ ਦੋ ਹਥਿਆਰਬੰਦ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਹਮਲੇ ਦੇ ਵਿੱਚ ਫਿਲਹਾਲ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਪੁਲਿਸ ਵੱਲੋਂ ਵੀ ਆਪਣੀ ਜਾਂਚ ਕੀਤੀ ਜਾ ਰਹੀ ਹੈ। ਸ਼ਿਵ ਸੈਨਾ ਹਿੰਦੁਸਤਾਨ ਅੰਮ੍ਰਿਤਸਰ ਦਿਹਾਤੀ ਦੇ ਪ੍ਰਧਾਨ ਅਤੇ ਜ਼ਿਲ੍ਹਾ ਤਰਨਤਾਰਨ ਦੇ ਇੰਚਾਰਜ ਸੰਤੋਖ ਸਿੰਘ ਸੁੱਖ ਦੇ ਘਰ ਬਾਹਰ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਹਥਿਆਰਬੰਦ ਹੋ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਘਟਨਾ ਦੀ ਸੂਚਨਾ ਮਿਲਦਿਆਂ ਪੁਲਿਸ ਦੇ ਵੱਲੋਂ ਮੌਕੇ ਤੇ ਪੁੱਜ ਕੇ ਘਟਨਾ ਦੀ ਜਾਂਚ ਕੀਤੀ ਗਈ। ਫਿਲਹਾਲ ਆਰਜੀ ਤੌਰ ਤੇ ਸੁੱਖ ਪ੍ਰਧਾਨ ਨੂੰ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਜਾਣਕਾਰੀ ਦਿੰਦੇ ਹੋਏ ਸੰਤੋਖ ਸਿੰਘ ਸੁੱਖ ਨੇ ਦੱਸਿਆ ਕਿ ਉਹਨਾਂ ਤੇ ਹਮਲੇ ਦਾ ਪਹਿਲਾ ਮਾਮਲਾ ਹੈ। ਕੱਲ ਕੋਈ ਕਰੀਬ 6:45 ਦਾ ਟਾਈਮ ਸੀ। ਕੱਲ ਸ਼ਾਮ ਦਾ ਦੋ ਅਣਪਛਾਤੇ ਵਿਅਕਤੀ ਆਏ ਮੋਟਰਸਾਈਕਲ ਤੇ। ਗੱਡੀ ਮੇਰੀ ਬਾਹਰ ਖੜੀ ਸੀ। ਉਹਨਾਂ ਨੇ ਆਉਂਦੇ ਸਾਰ ਹੀ ਪਿਸਟਲ ਕੱਢਿਆ। ਪਿਸਟਲ ਕੱਢ ਕੇ ਕੋਈ 3-4 ਵਾਰੀ ਉਹਨਾਂ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਕੋਲ ਗੋਲੀ ਨਹੀਂ ਚੱਲੀ। ਜਦੋਂ ਅਸੀਂ ਉੱਤੋਂ ਥੋੜ੍ਹਾ ਜਿਹਾ ਮਤਲਬ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਕੋਈ ਉੱਤੋਂ ਅਸੀਂ ਰੌਲਾ ਪਾਇਆ, ਵੇਖ ਲਿਆ, ਫਿਰ ਉਹ ਮੌਕੇ 'ਤੇ ਫਰਾਰ ਹੋ ਗਏ। ਪਰ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਗੋਲੀ ਚਲਾਉਣ ਦੀ। ਪੁਲਿਸ ਨੂੰ ਅਸੀਂ ਉਸ ਵੇਲੇ ਕਾਲ ਕੀਤੀ, ਪੁਲਿਸ ਮੌਕੇ 'ਤੇ ਪਹੁੰਚੀ। ਉਹਨਾਂ ਨੇ ਹੁਣ ਸੁਰੱਖਿਆ ਗਾਰਡ ਦਿੱਤੇ ਹੋਏ ਆ। ਕੱਲ੍ਹ ਦੀ ਸਾਡੇ ਕੋਲ ਸਿਕਿਉਰਿਟੀ ਇੱਥੇ ਘਰੇ ਬੈਠੀ ਹੈ ਪੁਲਿਸ। ਸਰ ਕੀ ਮਾਮਲਾ ਹੈਗਾ ਜੀ? ਸੰਤੋਖ ਸਿੰਘ ਸੁੱਖ ਹਾਂਜੀ, ਜਿਹੜਾ ਕਿ ਪੰਜਾਬ ਦਾ ਪ੍ਰਧਾਨ ਸ਼ਿਵ ਸੈਨਾ ਹਿੰਦੁਸਤਾਨ ਦਾ ਜੀ ਬਿਆਸ ਆਪਣੇ ਮਕਾਨ 'ਚ ਰਹਿੰਦਾ, ਜਿੱਥੇ ਕਿ ਸੀਸੀ ਕੈਮਰੇ ਲੱਗੇ ਆ। ਜੀ, ਕੱਲ ਰਾਤ ਨੂੰ ਉਹਨੂੰ 7-7:30 ਵਜੇ ਤਕਰੀਬਨ ਨੂੰ ਸ਼ੱਕ ਪਿਆ ਵੀ ਦੋ ਬੰਦੇ ਇਹਦੇ ਘਰ ਦੇ ਮੂਹਰੇ ਦੀ ਜਿਹੜੇ ਲੰਘੇ ਆ, ਜਿਹਨਾਂ ਕੋਲ ਪਿਸਟਲ ਆ। ਜਿਹਦੀ ਅਸੀਂ ਮੌਕੇ 'ਤੇ ਪਹੁੰਚ ਕੇ ਤਫਤੀਸ਼ ਕੀਤੀ ਹੈ। ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ CCTV ਕੈਮਰੇ ਸਾਰੇ ਆਲੇ ਦੁਆਲੇ ਦੇਖ ਕੇ ਇਸ ਕੇਸ ਨੂੰ ਜਲਦੀ ਟ੍ਰੇਸ ਕਰਾਂਗੇ ਵੀ ਇਹ ਕੋਈ ਵਾਕਈ ਕੋਈ ਬੰਦੇ ਜਿਹੜੇ ਮਾੜੇ ਸੀ ਜਾਂ ਕੋਈ ਹੋਰ ਸੀ ਬੰਦੇ, ਇਹ ਸਾਰਾ ਦੇਖਿਆ ਜਾਊਗਾ। ਸਰ ਪਹਿਲਾਂ ਵੀ ਕੋਈ ਹੈਗਾ ਹਮਲੇ ਦੀ ਕੋਈ ਇਹੋ ਜਿਹੀ ਘਟਨਾ ਪਹਿਲਾਂ ਇਸ ਤਰ੍ਹਾਂ ਦੀ ਘਟਨਾ ਕੋਈ ਨੋਟਿਸ 'ਚ ਨਹੀਂ ਆਈ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰ TV।